ਤੁਹਾਨੂੰ ਦੋਵਾਂ ਨੂੰ ਕਿੰਨੀ ਵਾਰੀ ਕਿਹਾ ਹੱਥਾਂ 'ਚ ਹੱਥ ਨਾ ਪਾਇਆ ਕਰੋ, ਉਹ ਦੂਰੋਂ ਲੱਗਦਾ ਜੀ ਮੈਂ ਮਾਸੇ ਦੀ ਤਾਂ ਸੂਕੀ ਦੀ ਜੱਫੀ ਪਈ। ਸਾਡੀ ਉਹ ਮੈਨਾਂ ਪਿਆਰ ਕਰ, ਉਹ ਪਿਆਰ ਕਰਦੀ ਇੰਨੀ ਮਾਂ ਦੇ ਆ ਬੱਚਿਆ, ਇੱਥੇ ਪਿਆਰ ਕਰਨ ਆਉਂਦੇ ਹੋ ਤੁਸੀਂ? ਸਾਡੀ ਯਾਰ ਮਾਂ ਤੇਰੀ ਦਵਾਈ ਨੂੰ ਤਰਸਣ ਡਈ, ਇੱਥੇ ਤੈਨੂੰ ਇਸ਼ਟ ਚੜੇ ਨੇ। ਸਾਡੀ 6 ਮਹੀਨੇ ਬਾਅਦ ਤੁਹਾਨੂੰ ਨਾਨਾ ਬਣਾ ਦਿਆਂਗਾ। ਉਹ ਮੈਨੂੰ ਕਿੱਥੇ ਹੋਏ ਹੈ ਉਹ ਕੁੜੀਏ? ਹਾਂਜੀ, ਤੂੰ ਵੀ ਕੋਈ ਬੰਦਾ ਬੰਦਾ ਵੇਖ ਲਿਆ ਕਰ, ਹੈ ਸਹੀ ਮੂੰਹ ਪਿਆਰ ਕਰਨ ਵਾਲਾ? ਜਿੱਡੀ ਨਿੱਕੀ ਓਡੀ ਤਿੱਖੀ। ਨਹੀਂ ਤੁਸੀਂ ਤਾਂ ਜੰਮੀਆਂ ਨਸੀਆਂ ਨੇ, ਤੁਹਾਨੂੰ ਤਾਂ ਪਤਾ। ਹਾਂ ਬਕਵਾਸ ਕਰ ਰਹੇ ਆ, ਕੱਢ ਦਵਾਂ ਨੌਕਰੀ ਤੋਂ। ਨਹੀਂ ਸਾਹਿਬ ਜੀ ਮੈਨੂੰ ਮਾਫ਼ ਕਰੋ। ਮਾਫ਼ ਕਰੋ, ਚੱਲ ਮਾਫ਼ ਕੀਤਾ। ਨਹੀਂ ਮੇਰੇ ਅੱਬ ਦੀ ਜੁੱਤੀ ਲਾ, ਮੈਂ ਲਾ ਜੁੱਤੀ ਲੈਣੀ ਤੇ ਸ਼ੁਰੂ ਹੋ ਜਾਣਾ। ਹਾਂ ਬਈ ਤੂੰ ਇਸ ਘਰ ਚ ਨੌਕਰੀ ਕਰਨੀ ਕਿ ਨਹੀਂ? ਕਰਨੀ ਹੈ। ਖਬਰਦਾਰ ਅੱਜ ਤੋਂ ਬਾਅਦ ਤੂੰ ਇਹਦੇ ਨਜ਼ਦੀਕ ਖਲੋਤੀ ਦੇ। ਓਕੇ, ਹਾਂ ਸਿੱਧਾ ਚੁੱਪ ਕਰਕੇ ਮੇਰੇ ਕਮਰੇ 'ਚ ਆਇਆ ਕਰ, ਉਹ ਨਾਸ਼ਤਾ ਨੂਸ਼ਤਾ ਲੈ ਕੇ। ਅੱਛਾ, ਕੀ ਕਰੇ ਕਰੇ ਚੁੱਪ ਕਰਕੇ ਮੇਰੇ ਕਮਰੇ 'ਚ ਆਇਆ ਕਰੇ? ਅੱਛਾ ਜੀ, ਹਾਂ ਤੁਸੀਂ ਸਿਰ 'ਤੇ ਪਿਆਰ ਦੇਣਾ ਹੁੰਦਾ? ਛੋਟੇ ਲੋਕਾਂ ਦੇ ਮੂੰਹ ਨੀ ਲੱਗੀ ਦਾ, ਜੋ ਸਾਹਿਬ ਜੀ ਕਹਿਣ ਉਹ ਕਰਿਆ ਕਰ। ਅੱਛਾ ਇੰਜ ਦੇ ਨਾ ਪੁਰਾਣੀਆਂ ਫਿਲਮਾਂ ਦੇ ਵਿੱਚ ਨਾ ਯਕੀਨ ਮੰਨੋ ਜਿੱਥੋਂ ਗਲੀ 'ਚੋਂ ਡਾਕੂ ਲੰਘ ਰਹੇ ਨਾ ਇਹੋ ਜਿਹਾ ਖਿੜਕੀ ਖੋਲ ਕੇ ਕਰਨ ਦਾ, ਆਖੂ ਡਾਕੂ ਉਹ ਬਾਰੀ ਬੰਦ ਕਰ ਕਿਉਂ ਭੈਣ ਝਕਾਣੀ ਆ ਸਾਰਿਆਂ। ਅੱਛਾ ਤੂੰ ਯਾਦ ਆ ਗਿਆ ਮੈਨੂੰ, ਮੈਂ ਵੀ ਤੈਨੂੰ ਪਛਾਣ ਲਿਆ। ਕੌਣ ਹੈ ਇਹ? ਸਾਹਿਬ ਜੀ ਆਪਣੀ ਭੈਣ ਨੂੰ ਕਾਲਜ ਦਾਖਲ ਕਰਾਉਣਗੇ। ਹਾਂ ਇਹਨੇ ਉਹਨੂੰ ਨਸੀਹਤ ਕੀਤੀ, ਭੈਣਾ ਇੱਥੋਂ ਕੁਝ ਬਣ ਕੇ ਨਿਕਲੀ, ਫਿਰ ਉਹ ਫਿਰ ਮਾਂ ਬਣ ਕੇ ਨਿਕਲੀ ਹੈ। ਤੇ ਕੈਸੀ ਗੱਲ, ਮਾਮੂ ਨੂੰ ਕਿੰਨਾ ਪਤਾ? ਚੱਲ ਬਈ ਕੁੜੀਏ ਆਪਣੇ ਕਮਰੇ ਚੱਲ, ਖਬਰਦਾਰ ਜੀ ਇਹਦੇ ਅੱਗੇ ਪਿੱਛੇ ਕਿਤੇ ਨਜ਼ਰ ਆਈ ਦੇ, ਉਧਰ ਜਾਣਾ ਤੂੰ। ਚੱਲ ਨਾਸ਼ਤਾ ਬਣਾ ਜਾ ਕੇ ਮੇਰੇ ਲਈ। ਹਾਂ ਜੀ ਸਾਹਿਬ, ਦੱਸ ਬੰਦੇ ਦਾ ਪੁੱਤਰ। ਸਾਹਿਬ ਜੀ ਮੇਰੀ ਗੱਲ ਸੁਣੋ, ਮੈਂ ਮਜੀਤ ਸਾਹਿਬ ਦਾ ਨੌਕਰ ਆ, ਰਫੀਕ ਸਾਹਿਬ ਮੇਰੇ ਤੇ ਰੋਹ ਪਾਉਂਦੇ ਨੇ, ਉਹਦੀ ਬੁੱਢੀ ਵੀ ਰੋਹ ਪਾਉਂਦੀ ਮੇਰੇ ਤੇ, ਮੈਨੂੰ ਦੱਸੋ ਮੈਂ ਕਿੱਦਾਂ ਜਾਵਾਂ? ਨੌਕਰ ਤੂੰ ਮਜੀਤ ਸਾਹਿਬ ਦਾ, ਮਜੀਦ ਦੇ ਜੇਸ ਚ ਆਇਆ, ਮਜੀਦ ਵੀ ਮੇਰਾ ਪੁੱਤਰ, ਰਫੀਕ ਵੀ ਮੇਰਾ ਪੁੱਤਰ, ਨਾਲੇ ਬੱਚਿਆ ਜਦੋਂ ਘਰ ਚ ਰਹੀਏ ਨਾ ਤੇ ਕੰਮ ਸਾਰਿਆਂ ਦੇ ਕਰਨੇ ਪੈਂਦੇ ਨੇ। ਉਹ ਸਾਹਿਬ ਜੀ ਮੈਨੂੰ ਦੱਸੋ, ਮੈਨੂੰ ਅੱਜ ਹੀ ਨਾ ਕੰਮ ਕਰ, ਮੈਂ ਕੀ ਕਰਾਂ? ਰਾਸਤਾ ਬੋਲ ਤੂੰ ਬੋਲਣਾ ਲੱਗਦੇ ਕਿ ਫੋਰਡ ਵੈਗਨ ਦਾ ਹਾਰਨ ਵੱਜ ਰਿਹਾ। ਸਾਹਿਬ ਜੀ ਇਸ ਕੁੜੀ ਨਾਲ ਮੈਂ ਪਿਆਰ ਕਰਨਾ ਚਾਹੁੰਦਾ। ਹਾਂ ਕੀ ਕਰਨਾ ਚਾਹੁੰਦਾ? ਪਿਆਰ ਕਿਹਦੇ ਨਾਲ? ਇਹ ਕੁੜੀ ਨਾਲ ਸ਼ਾਦੀ ਕਰਨਾ ਚਾਹੁੰਦਾ। ਤੂੰ ਆਪਣੇ ਲਈ ਜਾ ਕੇ ਮੁੰਡਾ ਲੱਭ ਕੋਈ। ਮੈਂ ਤਾਂ ਮੁੰਡਾ ਆਪਣੇ ਲਈ ਲੱਭ ਲਿਆ। ਉਹ ਕਿੱਥੇ? ਆ ਟੋਪੀ ਵਾਲਾ। ਬਕਵਾਸ ਨਾ ਕਰ, ਉਹ ਕਿੱਧਰ ਗਏ ਨੇ? ਮਜੀਦ ਸਾਹਿਬ, ਮਜੀਦ ਸਾਹਿਬ ਅੰਦਰ ਹੀ ਗਏ ਨੇ। ਵੱਡੇ ਪੁੱਤਰ ਮੇਰੇ ਬੁਲਾ, ਉਹਨਾਂ ਨੂੰ ਕਿ ਅੱਬਾ ਜੀ ਬੁਲਾ ਰਹੇ ਨੇ। ਅੱਛਾ ਮਜੀਦ ਸਾਹਿਬ, ਮੈਂ ਬੁਲਾ ਕੇ ਲਿਆਉਣਾ ਉਹਨਾਂ ਨੂੰ। ਇੱਕ ਤੇ ਮਜੀਦ ਤੇ ਰਫੀਕ ਮੁੰਡੇ ਮੇਰੇ। ਆਓ ਜੀ, ਮਜੀਦ ਮੇਰਾ ਲਾਡਲਾ ਪੁੱਤਰ। ਪਾਪਾ ਤੇਰੀ ਸਹਿ, ਪਾਪਾ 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 ਪਾ ਇਹ ਪੁੱਤਰ, ਇਹ ਸਾਰੀ ਗੱਲ ਇਹੋ ਜਿਹਾ ਮੂੰਹ ਮੱਝ ਦੀ ਬੈਕ ਸਾਈਡ ਤੇ ਹੁੰਦਾ। ਆਪਾਂ ਜੀ ਲਾਹੌਰ ਆ ਕੇ ਵੀ ਤੁਹਾਨੂੰ ਭੈਣ ਦੀ ਯਾਦ ਭੁੱਲੀ ਗਈ? ਉਹ ਪੁੱਤਰ ਅਸੀਂ ਪੇਂਡੂ ਆਦਮੀ, ਅਸੀਂ ਮਾਜ ਲੰਗਰ ਯਾਦ ਰੱਖਣੇ ਆ। ਇਹ ਉਧਰ ਨੂੰ ਮੂੰਹ ਕਰਕੇ ਕਹਿ ਪਾ ਪਾ ਤਾਂ ਉਧਰ ਦਾ ਮੱਛਰ ਮਰਿਆ, ਮੇਰੀ ਜਾਨ ਛੱਡ ਦੇ ਬੱਚਿਆ। ਖਬਰਦਾਰ ਜੇ ਤੂੰ ਮੈਨੂੰ ਪਾਪਾ ਕਿਹਾ ਤੇ ਓਏ, ਤੂੰ ਹਮੇਸ਼ਾ ਸ਼ਰੀਕੇ ਬਰਾਦਰੀ 'ਚ ਮੈਨੂੰ ਮਾਮਾ ਕਹਿ ਕੇ ਰਿਸ਼ਤੇ ਪਮਾਲ ਕਰ ਦਿੰਦਾ ਬੱਚਿਆ। ਪਾਪਾ ਜੀ ਬੰਦਾ ਤੁਹਾਨੂੰ ਪੁੱਛੇ ਉਹ ਤੁਹਾਨੂੰ ਟਾਈਮ ਵੀ ਪੂਰਾ ਦਿੱਤਾ। ਇਹ ਕੀਤਾ ਕੀ ਜੇ?
ਉਹ ਪੁੱਤਰ ਕੀਤਾ ਸਭ ਕੁਝ ਠੀਕ ਸੀ, ਟਾਕੀ ਮੋਬਲੇ ਵਾਲੀ ਸੀ। ਸਾਡੀ ਮਾਂ ਨੂੰ ਮੋਬਲੇ ਵਾਲੇ ਹੱਥ ਲਾ ਲਾ ਕੇ ਸਵਾਰੀਆਂ ਚੁੰਮੀਆਂ ਮੇਰੀਆਂ ਸਬਜ਼ੀ ਵਾਲਾ ਲੈਂਦਾ, ਉਹ ਜਿਹੜਾ ਚੁੰਮੀਆਂ ਲੈਂਦਾ ਉਹਦਾ ਬੁੱਲ ਵੀ ਤਾਂ ਸੜ ਦਿੰਦਾ। ਉਹ ਤੇ ਲਾਂਤਾਂ ਪਾ ਰਹੇ ਆ ਬਾਜੀ, ਮੈਂ ਮਿੱਟੀ ਪਾਵਾਂਗਾ ਬਲਕਿ ਤੁਹਾਨੂੰ ਸਾੜਾਂਗਾ। ਮੈਂ ਗਾਂਧੀ ਦਾ ਸਾਲਾਂ ਤੋਂ ਮੈਨੂੰ ਸਾੜੇਗਾ। ਗਾਂਧੀ ਕੌਣ ਹੈ? ਅਸੀਂ ਤੁਸੀਂ ਗਾਂਧੀ ਵਜਾਂਦੀ ਦੇ ਹੋ। ਮੈਂ ਕਹਿੰਦਾ ਪਿਓ ਨਾ ਹੁਜਤਾਂ ਨਹੀਂ ਕਰੀ ਦੀਆਂ, ਬੰਦੇ ਦਾ ਪੁੱਤਰ ਬਣ ਗਿਆ। ਇਹ ਜਿਹੜਾ ਤੂੰ ਬਾਰ ਬਾਰ ਐਂ ਹੁੰਦਾ ਨਾ ਪੁੱਤਰ, ਉੱਧਰ ਮੂੰਹ ਕਰ ਜ਼ਰਾ ਜੀ ਜੀ, ਇਹ ਸੈਂਟਰ ਐਕਸਲ ਪੈਣ ਵਾਲਾ ਤੇਰਾ। ਉਹ ਸਾਹਿਬ ਜੀ 20 ਸਾਲ ਹੋ ਗਏ ਨੇ ਸਾਡੀ ਵਰਕਸ਼ਾਪ ਵਿਕਿਆ, ਅੱਜ ਵੀ ਤੁਹਾਡੇ ਸਹਿਨੇ ਚ ਛੋਟੀ ਚਾਬੀ ਉਹ ਪਲੱਗ ਪਾਨਾ, ਇਹ ਚੀਜ਼ਾਂ ਕਿਉਂ ਨਹੀਂ? ਓਏ ਇਨਸਾਨ ਨੂੰ ਆਪਣੀ ਔਕਾਤ ਨਹੀਂ ਭੁੱਲਣੀ ਚਾਹੀਦੀ। ਪੁੱਤਰ ਮੈਂ ਗੱਡੀਆਂ ਦਾ ਮਕੈਨਿਕ ਆ, 40 ਸਾਲ ਮੈਂ ਗੱਡੀਆਂ ਦਾ ਕੰਮ ਕੀਤਾ, ਮਰਨ ਤੱਕ ਇੱਕ ਔਜ਼ਾਰ ਮੇਰੇ ਜ਼ਿਹਨ ਚੋਂ ਨਹੀਂ ਜਾ ਸਕਦਾ। ਹਾਂ ਹੈ ਕਹਿੰਦਾ ਅੱਖੀਆਂ ਦੀ ਰਖਵਾਲੀ ਰੱਖ, ਅੱਖੀਆਂ ਦੀ ਰਖਵਾਲੀ ਰੱਖ, ਬੇਅਨਕ ਭਾਵੇਂ ਕਾਲੀ ਰੱਖ, ਵਾਹ ਇੱਕੋ ਯਾਰ ਨਾ ਯਾਰੀ ਲਾ, ਦੁਸ਼ਮਣ ਭਾਵੇਂ 40 ਰੱਖ। ਵਾਹ ਬਈ, ਤੇਰੇ ਨਾਲ ਦੁਸ਼ਮਣੀ ਕਰਕੇ ਕਿਸੇ ਨੇ ਹੱਥ ਗੰਦੇ ਕਰਨੇ ਨੇ ਬਾਬਾ ਜੀ? ਮੈਂ ਤੇਰੇ ਨਾਲ ਕਾਦੀ ਦੁਸ਼ਮਣੀ ਕਿਸੇ ਦੀ? ਤੁਹਾਡਾ ਪੁੱਤਰ ਆ ਬਾਬਾ। ਓਏ ਯਾਰ ਨਾ ਮੈਨੂੰ ਕਿਹਾ ਕਰ ਪਾਪਾ, ਪਿਓ ਕਹਿ ਰਿਹਾ ਕਰ ਮੈਨੂੰ। ਨਹੀਂ ਕਹਿਣਾ, ਮੈਂ ਪੜ੍ਹਿਆ ਲਿਖਿਆ ਮਾਸ਼ਰੀ ਚ ਮੇਰਾ ਮੁਕਾਮ ਹੈ। ਆਹੋ ਜੀ, ਪੜ੍ਹਿਆ ਲਿਖਿਆ ਪੁੱਤਰ ਮੇਰਾ, ਕਾਲੇ ਇਲਮ ਚ ਬੀਏ ਕੀਤਾ ਜੀ, ਪੜ੍ਹਿਆ ਲਿਖਿਆ ਮੈਂ, ਇੱਥੋਂ ਲੈ ਕੇ ਗੁਜਰਾਂਵਾਲੇ ਤੱਕ ਜਿੰਨੇ ਇਸ਼ਤਿਹਾਰ ਨੇ ਉਹ ਮੈਂ ਪੜ੍ਹੇ ਨੇ। ਵੇ ਬੜਾ ਕੰਮ ਕੀਤਾ। ਨਹੀਂ ਯਾਰ, ਖਮੋਸ਼ ਹੋ ਜਾਓਗੇ ਤਾਂ ਮਿਹਰਬਾਨੀ ਆ। ਲਵ ਯੂ, ਅਸੀਂ ਪਿਆਰ ਨਹੀਂ ਕਵਾਂਗੇ ਤੁਸੀਂ ਸਾਡੇ ਮੋਹਤਰਮ। ਸਾਹਿਬ ਜੀ, ਅਗਰ ਇਹਦੇ ਕਾਨੂੰਨ ਆ ਨਾ ਹੁੰਦੇ ਤੇ ਕਿਸੇ ਹੋਰ ਚੀਜ਼ ਨਾਲ ਹੀ ਭੁਲੇਖਾ ਪੈ ਰਿਹਾ ਸੀ। ਪਾਪਾ ਜੀ, ਇਹੋ ਜਿਹੇ ਬੰਦੇ ਪੁਰਾਣੀਆਂ ਫਿਲਮਾਂ ਜਾ ਕੇ ਇੱਕੋ ਗੱਲ ਕਰਦੇ ਕੀ? ਠਾਕੁਰ ਬਿਟੀਆ ਲੈ ਆਇਆ ਹੁਣ। ਖਬਰਦਾਰ ਜੇ ਇਹਨੂੰ ਕੁਛ ਕਿਹਾ, ਤੈਨੂੰ ਪਤਾ ਹੈ 25 ਸਾਲ ਪਹਿਲੇ ਮੇਰੇ ਕੁਛ ਗਿਰਦ ਹੋਇਆ ਸੀ ਮਕੈਨਿਕ ਬਣਨ ਵਾਸਤੇ। ਇਹ ਸਾਨੂੰ ਲੱਗਦਾ ਸਾਡੀ ਮਾਂ ਵਾਲਾ ਕੰਮ ਤੁਸੀਂ ਇਹਦੇ ਕੋਲ ਲੈਂਦੇ ਹੋ। ਬਕਵਾਸ ਨਹੀਂ ਕਰੀਦੀ ਹੁੰਦੀ, ਉਹ ਇਹਨੂੰ ਮੈਂ ਮਕੈਨਿਕ ਤੇ ਨਹੀਂ ਬਣਾ ਸਕਿਆ। ਹਾਂਜੀ, ਲੇਕਿਨ ਮੈਨੂੰ ਇਹਦੇ ਨਾਲ ਇਸ਼ਕ ਹੋ ਗਿਆ, ਇਹ ਮੇਰਾ ਪੁੱਤਰ ਵੀ ਹੈ, ਮੇਰਾ ਦੋਸਤ ਵੀ ਹੈ, ਇਹ ਉਹਨੂੰ ਤਾਂ ਮੇਰੇ ਨਾਲ ਹੀ ਬੱਚਿਆ। ਕਿਉਂ ਨਾਲ ਤੁਹਾਡੇ? ਇਹ ਅੱਲਾ ਦਾ ਸ਼ੁਕਰ ਹੈ ਕਿ ਅਸੀਂ ਕੰਮ ਨਹੀਂ ਸਿੱਖੇ, ਜੇ ਉਸਤਾਦ ਹੋਣਾ ਦੇ ਨਾਲ ਆ, ਜੇ ਕੰਮ ਸਿੱਖ ਜਾਂਦੇ ਤੇ ਅਸੀਂ ਵੀ ਦੁਨੀਆ ਦੇ ਰੌਲਿਆਂ 'ਚ ਗੁਆਚ ਜਾਣਾ। ਅਸਲਾਮ ਅਲੈਕੁਮ। ਵਾਲੇਕੁਮ ਸਲਾਮ ਪਿਆਰੇ ਬੱਚੋ, ਅੱਜ ਹਮ ਪੜ੍ਹੇਂਗੇ ਨਹੀਂ, ਮਿਸ ਕੋ ਛੇੜੇਂਗੇ। ਓ ਕਿਹੜੀ ਮਿਸ ਬੀਬੀ ਹੈ ਤੇਰੀ, ਨਕਾਹ ਜੇ ਤੇਰੇ, ਸ਼ਰਮ ਕਰ ਕੋਈ। ਤੁਸੀਂ ਸ਼ਰਮ ਕਰੋ, ਨੌਂਦ ਲਾ ਕੇ ਖਲੋਤੇ, ਉਧਰੋਂ ਖਲੋ। ਲਾ ਕੇ ਖਲੋਣਾ ਕਿਹੜਾ ਜੁਰਮ ਹੈ ਵੀ, ਮੇਰੀ ਧੀਆਂ ਵਰਗੀ ਹੋ। ਮੈਂ ਕਦੀ ਤੇਰੀ ਬੀਵੀ ਨਾਲ ਖਲੋਤਾ ਸਾਂ? ਖਲੋ ਜਾ, ਉਹ ਤਾਂ ਕਦੋਂ ਦੀ ਮਰ ਗਈ, ਜਾ ਖਲੋ ਜਾ। ਇਸ ਲਈ ਮਰੀ, ਤੂੰ ਮਾਰਿਆ। ਉਹ ਮੈਂ ਕਿੱਥੇ ਮਾਰਿਆ? ਤੂੰ ਇੰਜਣ ਦੀ ਸਫਾਈ ਗਲਤ ਕੀਤੀ, ਉਹ ਮਰ ਗਈ। ਤੂੰ ਟਾਪੇ ਨੂੰ ਹੱਥ ਲਾਇਆ, ਉਹ ਮਰ ਗਈ। ਤੂੰ ਟਾਇਰ ਨੂੰ ਥੋੜ੍ਹਾ ਜਿਹਾ ਹੱਥ ਛੇੜਿਆ, ਉਹ ਮਰ ਗਈ।
ਤੈਨੂੰ ਗਲਤ ਦੱਸਿਆ ਬੱਚਿਆ ਕਿਸੇ ਨੇ, ਮਾਂ ਤੇਰੀ ਤੇ 1965 ਦੀ ਜੰਗ ਚ ਮਰ ਗਈ ਸੀ। ਉਹਦੀ ਤੂੰ ਸਰਵਿਸ ਨਹੀਂ ਸੀ ਸਹੀ ਕੀਤੀ। ਗਰਕ ਹੋਵੇ ਉਹ ਸਰਵਿਸ ਪੈਟਰੋਲ ਨਾਲ ਹੁੰਦੀ, ਮਿੱਟੀ ਦੇ ਤੇਲ ਨਾਲ ਕਰਦੀ।